लो जी देख लो सनी दिखा दे द ब्लैक वाटर काला पानी दे दे मारता थोनू देख लो आ पानी है सतलुज का पानी पंजाब के सब तो वड्डे ते पवित्र दरिया का आ मैं हुण ग्लास चो डोलिया तो मेरे हाथ नू देखो देख रहे हो तुसी देख पा रहे होने देखो देख पा रहे हो आ ग्लास दे विचों काल सलागी सत श्री अकाल पंजाबियो अज 2022 चढ़िया नवा साल चढ़े नू हजे 18-19 दिन होए ने ते वोटां आ गईयां ने वोटां दे मुद्दे की ने आ मेरे पुछे तुसी देख रहे हो ये पानी तुसी कह दो यार गंदे नाले ते खड़ा किते है ना जिन्ना स्मैल आ रही है सानू पता की हाल है किस तरीके खड़े हाँ पर मैं खड़ा नहीं सनी इस पासे आ जा ते दिखा दे आप पुल देख रहे ये मैं पंजाब दे पंज दरिया हुंदे सी सतलुज ब्यास रावी जेलम चनाब है ना जिहड़े पंजाब दे विच ने सतलुज ते ब्यास सब तो वड्डा ते सब तो पवित्र दरिया सतलुज दरिया दे विच खड़ा मैं जिवें जिवें नेड़े आ रहे हैं उवें उवें खड़ नहीं हो पा रहा साढ़े तो स्मैल ने बुरा हाल किया देखो हाल देखो हाल जा जिंदर एक करी बोलते मैं आ देखो मैं थोड़ा दिखाना लो जी सतलुज दरिया पवित्र दरिया का पानी है देख रहे हो देख रहे सनी कैमरे के प्रॉपर लो जी आह ते साडे की कहिंदे हुंदे सी सियाणे कहिंदे सी चलदे पानी कदे गंदले नहीं हुंदे ऐ बुढ़े बुजुर्ग ऐ चूली च पानी पी लैंदे सी ਇਹ ਉਹ ਦਰਿਆ ਅੱਗੇ ਜਾ ਕੇ ਕੰਨੀਆਂ ਆਉਂਦਾ ਹੈ ਹਨਾ ਗੁਰਦੁਆਰਾ ਸਾਹਿਬ ਹੈ ਗੁਰਪੁਰਬ ਵੇਲੇ ਇੱਥੇ ਇਸ਼ਨਾਨ ਕੀਤਾ ਜਾਂਦਾ ਹੈ ਇਸ਼ਨਾਨ ਕਰਦੀ ਹੈ ਸੰਗਤ ਇਸ ਪਾਣੀ ਦੇ ਨਾਲ ਉਹ ਸ਼ਰਮ ਨਾਲ ਡੁੱਬ ਕੇ ਮਰ ਜਾਓ ਪੰਜਾਬ ਦੇ ਲੀਡਰੋ 1947 ਤੋਂ ਲੈ ਕੇ ਅੱਜ ਤੱਕ ਤੁਸੀਂ ਸਾਨੂੰ ਆ ਦਿੱਤਾ ਸਾਨੂੰ ਕੈਂਸਰ ਵੇਚਿਆ ਸਾਡੇ ਬੱਚੇ ਆ ਖਾਸ ਤੌਰ ਤੇ ਜਿਹੜੇ ਬੇਟ ਇਲਾਕੇ ਨੇ ਇਹਨਾਂ ਦੇ ਪੱਤਣ ਜ਼ਹਿਰੀਲੇ ਹੋ ਗਏ ਉੱਤੇ ਪਾਣੀ ਸੀ ਆ ਨਲਕੇ ਜਿਵੇਂ ਦੱਸਦੇ ਹੁੰਦੇ ਸੀ ਉਹ ਲਾ ਕੇ ਬਿਲਕੁਲ ਉੱਤੇ ਪਾਣੀ ਸੀ ਆਹ ਪਾਣੀ ਬਚਾਓਗੇ ਪੰਜਾਬ ਕਿਸੇ ਰਾਜਨੀਤਿਕ ਪਾਰਟੀ ਅਰਵਿੰਦਰ ਕੇਜਰੀਵਾਲ ਨੂੰ ਦਿੱਲੀਓ ਪੰਜਾਬ ਚੇਤੇ ਆਉਂਦਾ ਪਰ ਇਹ ਨਹੀਂ ਪਤਾ ਵੀ ਹਾਂ ਪਾਣੀਆਂ ਦਾ ਕੀ ਹੱਲ ਹੈ ਕਦੀ ਕਦੇ ਬੋਲਿਆ ਭਗਵੰਤ ਕਿਤੇ ਬੋਲਿਆ ਅਕਾਲੀ ਦਲ ਦੇ ਸੁਖਬੀਰ ਹੁਣੀ ਕਿਤੇ ਬੋਲਿਆ ਕੈਪਟਨ ਅਮਰਿੰਦਰ ਇਸ ਵਾਰੀ ਬੋਲਣ ਵਾਲੀ ਸਿੱਧੂ ਨੂੰ ਕਿਉਂ ਮੌਤ ਪੈ ਜਾਂਦੀ ਹੈ ਚੰਨੀ ਕਿੱਥੇ ਖੋ ਜਾਂਦਾ ਇਸ ਵਾਰੀ ਇੰਨਾ ਗੰਦਲਾ ਪਾਣੀ ਯਾਰ ਸਾਡੇ ਪੰਜਾਬ ਦਾ ਆਹ ਹਾਲ ਕਰਤਾ ਤੁਸੀਂ ਆ ਦਿਖਾ ਦੇ ਐਨਾ ਲੱਗੇ ਪੂਰਾ ਦਰਿਆ ਦੇਖੋ ਭਰਿਆ ਆਉਂਦਾ ਦੇਖੋ ਇਸ ਪਾਸੇ ਜਿੱਧਰ ਸਨੀ ਤੁਹਾਨੂੰ ਦਿਖਾ ਰਿਹਾ ਨਾ ਲੁਧਿਆਣੇ ਦਾ ਗੰਦਾ ਨਾਲਾ ਲੁਧਿਆਣੇ ਤੋਂ ਵਿੱਚ ਫੈਕਟਰੀਆਂ ਦਾ ਗੰਦ ਇੰਡਸਟਰੀ ਦਾ ਗੰਦ ਇੱਥੋਂ ਸਿੱਟਿਆ ਜਾਂਦਾ ਇਹ ਚੜ੍ਹਦਾ ਪਾਸਾ ਹੈ ਇੱਧਰ ਛਿਪਦਾ ਹੈ ਪਾਕਿਸਤਾਨ ਨੂੰ ਜਾਂਦਾ ਇੱਧਰ ਖਾਸ ਨਹੀਂ ਪੂਰਾ ਸਿਰੇ ਤੱਕ ਇਹ ਪਾਕਿਸਤਾਨ ਨੂੰ ਜਾਂਦਾ ਆਹ ਬਿਲਕੁਲ ਇਹ ਪਾਣੀ ਅੱਗੇ ਜਾ ਕੇ ਤੇ ਅਸੀਂ ਵੰਡ ਕੀ ਰਹੇ ਹਾਂ ਅਸੀਂ ਜ਼ਹਿਰਾਂ ਵੰਡ ਰਹੇ ਹਾਂ ਕਿਉਂ ਲੁਧਿਆਣੇ ਦੀ ਇੰਡਸਟਰੀ ਨਹੀਂ ਰੋਕੀ ਜਾਂਦੀ ਕਿਉਂ ਗੰਦ ਪਲੀਤ ਇਹ ਨਹਿਰਾਂ ਜਿਹੜਾ ਨਹਿਰਾਂ ਦੇ ਵਿੱਚੋਂ ਗੰਦੇ ਨਾਲੇ ਚੋਂ ਗੰਦੇ ਨਾਲੇ ਦਾ ਸਤਲੁਜ ਪਾਇਆ ਜਾਂਦਾ ਉਹ ਸ਼ਰਮ ਨਾ ਮਰ ਜਾਓ ਇਹ ਮਰ ਜਾਓ ਪੰਜ ਪਵਿੱਤਰ ਦਰਿਆ ਸਭ ਤੋਂ ਵੱਡਾ ਸਤਲੁਜ ਸਭ ਤੋਂ ਪਵਿੱਤਰ ਮੰਨਿਆ ਜਾਣ ਵਾਲਾ ਪੰਜਾਬ ਦਾ ਦਰਿਆ ਉਹ ਦਰਿਆ ਗੰਦੇ ਨਾਲੇ ਨੇ ਅੱਜ ਕਾਲਾ ਕਰਤਾ ਓਏ ਇਹ ਕਾਲਾ ਦਰਿਆ ਦੇਖੋ ਤੁਸੀਂ ਮੈਂ ਤੁਹਾਨੂੰ ਦਿਖਾ ਰਿਹਾ ਮੈਨੂੰ ਸਾਡੇ ਤੋਂ ਬੋਲਿਆ ਨਹੀਂ ਜਾ ਰਿਹਾ ਸੀ ਜਿੰਨੇ ਜਣੇ ਖੜੇ ਆ ਵੀ ਕੀ ਹਾਲ ਹੈ ਮੈਂ ਤੁਹਾਨੂੰ ਤਸਵੀਰਾਂ ਦਿਖਾਉਣਾ ਦੇਖੋ ਪਾਣੀ ਬਿਲਕੁਲ ਦਾ ਬਲੈਕ ਵਾਟਰ ਇੱਕ ਫਿਲਮ ਆਈ ਸੀ ਨਾ ਇਹ ਉਹ ਦਾ ਬਲੈਕ ਵਾਟਰ ਹੋਇਆ ਪਿਆ ਆ ਪੁਲ ਮੈਂ ਤੁਹਾਨੂੰ ਦੱਸ ਹੀ ਦਿੱਤੇ ਆ ਆਹ ਹਾਲ ਤੇ ਆ ਜਿਹੜੇ ਅਸੀਂ ਕੁਛ ਮੰਨਤਾਂ ਜਾਂ ਟੂਣੇ ਟੱਪਣ ਲਾ ਲਓ ਉਹ ਕਰਦੇ ਆ ਉਹਦੇ ਨਾਲ ਤਾਂ ਭਰਿਆ ਚਲੋ ਉਹ ਗੱਲ ਇੱਕ ਅਲੱਗ ਮੈਟਰ ਹੈ ਪਰ ਹਾਲ ਜਿੱਥੇ ਜਿੱਥੇ ਤੱਕ ਜਾਂਦੀ ਹੈ ਤੁਸੀਂ ਦੇਖ ਰਹੇ ਹੋ ਦ ਬਲੈਕ ਵਾਟਰ ਪੰਜਾਬ ਦੇ ਵਿੱਚ ਕਾਲੇ ਪਾਣੀਆਂ ਦੀਆਂ ਸਜ਼ਾ ਦਿੱਤੀਆਂ ਇਹਨਾਂ ਨੇ ਸਾਨੂੰ ਤੁਸੀਂ ਆ ਦੇਖ ਸਕਦੇ ਹੋ ਮੈਂ ਤੁਹਾਨੂੰ ਹੋਰ ਨੇੜੇ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰਦਾ ਮੇਰਾ ਕੈਮਰਾ ਜਾ ਸਕਦਾ ਦੇਖੋ ਦ ਬਲੈਕ ਵਾਟਰ ਦੇਖੋ ਹਾਲ ਖੜ ਨਹੀਂ ਹੋ ਪਾ ਰਿਹਾ ਇੱਥੇ ਸਾਨੂੰ ਪਤਾ ਕਿੰਨੀ ਮੁਸ਼ਕਲ ਦੇ ਨਾਲ ਇਹ ਖੜ ਕੇ ਕਿਉਂਕਿ ਜਦੋਂ ਪੁਲ ਦੇ ਉੱਪਰੋਂ ਗੁਜ਼ਰੇ ਤਾਂ ਹਾਲ ਇਹ ਸੀ ਬਈ ਸਾਹ ਨਹੀਂ ਆ ਰਿਹਾ ਸੀ ਤਾਂ ਮੈਨੂੰ ਕਹਿੰਦੇ ਦਿਖਾਈਏ ਹਾਲ ਯਾਰ ਕਿਉਂ ਕਿਸੇ ਪਾਰਟੀ ਦੇ ਚੋਣ ਮੈਨੀਫੈਸਟੋ ਦੇ ਵਿੱਚ ਹਵਾ ਤੇ ਪਾਣੀ ਦੀ ਗੱਲ ਨਹੀਂ ਹੈ ਹਜੇ ਤੱਕ ਸਣੀਆਂ ਦਿਖਾ ਦੇ ਆ ਮੇਰੇ ਹੱਥ ਨੂੰ ਕੀ ਇਹੋ ਜਿਹਾ ਕੈਮੀਕਲ ਜਿਹੜਾ ਫੈਕਟਰੀਆਂ ਬੁੱਢੇ ਨਾਲੇ 'ਚ ਛੱਡਦੀਆਂ ਨੇ ਜਿਵੇਂ ਰੰਗ ਹੁੰਦਾ ਮਹਿੰਦੀ ਦਾ ਰੰਗ ਆ ਤੁਸੀਂ ਦੇਖ ਰਹੇ ਹੋ ਕੈਮਰੇ ਤੇ ਦਿਖ ਰਿਹਾ ਤੁਹਾਨੂੰ ਦੇਖੋ ਕਿਸ ਤਰੀਕੇ ਜੰਮਿਆ ਪਿਆ ਸਿਰਫ ਇੱਕ ਗਲਾਸ ਪਾਣੀ ਦਾ ਮੈਂ ਭਰਿਆ ਸੀ ਕਿਉਂ ਸਾਡੀਆਂ ਰਾਜਨੀਤਿਕ ਦਲ ਰਾਜਨੀਤਿਕ ਪਾਰਟੀਆਂ ਜਿੰਨੀਆਂ ਵੀ ਨੇ ਮੈਂ ਕਿਸੇ ਇੱਕ ਨੂੰ ਨਹੀਂ ਕਹਿੰਦਾ ਜਿੰਨੇ ਵੀ ਰਾਜਨੀਤਿਕ ਦਲ ਹੈ ਕਿਉਂ ਸਾਨੂੰ ਸਾਡੇ ਹਵਾ ਪਾਣੀ ਦੀ ਫਿਕਰ ਨਹੀਂ ਹੈ ਅਸੀਂ ਸਭ ਥਾਂ ਤੋਂ ਬਚ ਜਾਾਂਗੇ ਨਸ਼ਾ ਪੰਜਾਬ 'ਚ ਬਹੁਤ ਹੈ ਮੈਂ ਇੰਨਾ ਰੌਲਾ ਪਾਉਂਦਾ ਬੇਰੁਜ਼ਗਾਰੀ ਬਹੁਤ ਹੈ ਅਸੀਂ ਚੀਕਾਂ ਮਾਰ ਰਹੀਆਂ ਪਰ ਜਦੋਂ ਪੀਣ ਨੂੰ ਪਾਣੀ ਨਾ ਬਚਿਆ ਸਾਹ ਲੈਣ ਨੂੰ ਹਵਾ ਨਾ ਬਚੀ ਤਾਂ ਵੋਟਾਂ ਲੈ ਕੇ ਕਿਹਨਾਂ ਦੀਆਂ ਵੋਟਾਂ ਲਓਗੇ ਕਿਹਨਾਂ ਤੇ ਰਾਜ ਕਰੋਗੇ ਪੰਜਾਬ ਦੇ ਲੀਡਰੋ ਮੈਨੂੰ ਦੱਸੋ ਦੱਸਈ ਕਿਸੇ ਪਾਰਟੀ ਦੇ ਮੈਨੀਫੈਸਟੋ 'ਚ ਹੈ ਪਾਣੀ ਦੀ ਗੱਲ ਕੀਤੀ ਤੁਸੀਂ
ਆ ਲੁਧਿਆਣਾ ਸ਼ਰੇਆਮ ਜ਼ਹਿਰ ਬਣ ਰਿਹਾ ਲੁਧਿਆਣਾ ਦੀਆਂ ਫੈਕਟਰੀਆਂ ਅੱਜ ਤੁਹਾਨੂੰ ਮੈਂ ਲਾਈਵ ਤਸਵੀਰਾਂ ਦਿਖਾ ਰਿਹਾ ਅੱਗੇ ਹੋਰ ਦਿਖਾ ਦਿੰਦਾ ਆ ਦਿਖਾ ਕਿਸ ਤਰੀਕੇ ਆ ਜਾ ਥੋੜਾ ਜਿਹਾ ਚੱਲ ਕੇ ਚੱਲਦੇ ਇਧਰ ਦੀ ਆ ਜਾ ਥੋੜਾ ਜਿਹਾ ਤੁਰਦੇ ਹਾਂ ਕਿਸ ਤਰੀਕੇ ਜ਼ਹਿਰ ਬਣ ਰਿਹਾ ਇਹ ਦਰਿਆ ਇਹ ਦਰਿਆ ਨਹੀਂ ਇਹ ਬੁੱਢੇ ਨਾਲੇ ਦਾ ਗੰਦਾ ਹੈ ਬੁੱਢਾ ਨਾਲਾ ਗੰਦਾ ਨਾਲਾ ਬਣਾਤਾ ਉਹ ਸੱਤ ਲੋ ਜੋ ਸ਼ਰਮ ਨਾਲ ਡੁੱਬ ਕੇ ਮਰ ਜਾਓ ਮੈਨੂੰ ਸ਼ਰਮ ਆਉਂਦੀ ਹੈ ਤੁਹਾਨੂੰ ਇਹ ਕਹਿੰਦੇ ਹੋਇਆਂ ਨੂੰ ਕਿ ਆ ਸਤਲੁਜ ਵਰਗੇ ਪੁੱਤਰ ਲਿਆ ਤੇ ਖੜ ਕੇ ਮੈਂ ਵੀਡੀਓ ਪਾ ਰਿਹਾ ਓਏ ਆ ਜਾ ਸਣੀ ਆ ਜਿੱਥੋਂ ਮੈਂ ਤੁਰਿਆ ਜਾ ਰਿਹਾ ਇਹਨਾਂ ਤੇ ਆ ਜਾ ਥੋੜਾ ਜਿਹਾ ਭਜਾ ਆ ਦੇਖੋ ਉਲਟੀ ਅਰੰਭ ਹੋ ਰਿਹਾ ਨਹੀਂ ਕਿਉਂਕਿ ਗੰਦੀ ਸਮੈਲ ਹੈ ਇਸ ਪਾਸੋਂ ਆ ਜਾ ਦੇਖੋ ਆ ਸੀਨ ਕਿੱਡਾ ਸੋਹਣਾ ਸੀਨ ਤੁਹਾਨੂੰ ਮੈਂ ਦਿਖਾਉਣਾ ਇਸ ਪਾਸੇ ਦਿਖਾ ਉੱਪਰੋਂ ਜਦੋਂ ਲੰਘਦਾ ਅਗਲਾ ਕਹਿੰਦਾ ਬਾਜੀ ਵਾ ਵਿਦੇਸ਼ਾਂ ਦੀ ਧਰਤੀ ਤੇ ਹਨਾ ਏਦਾਂ ਏਦਾਂ ਲੋਕ ਚਾਹੁੰਦੇ ਹੁੰਦੇ ਨੇ ਵੀ ਇਸ ਤਰੀਕੇ ਹੋ ਉਹ ਜਿਹੜੇ ਪੌਲ ਹੈ ਇੱਥੇ ਕਿਸ਼ਤੀਆਂ ਚਲਾ ਕੇ ਵਪਾਰ ਕਰਦੇ ਨੇ ਇੱਥੇ ਵੱਡਾ ਪੌਲ ਹੈ ਮਾਲਵੇ ਨੂੰ ਦੁਆਬੇ ਨਾਲ ਜੋੜਨ ਵਾਲਾ ਇਹ ਪੌਲ ਹੈ ਤੁਸੀਂ ਦੇਖ ਸਕਦੇ ਹੋ ਕਿੱਡੀ ਸ਼ਾਨਦਾਰ ਤਸਵੀਰ ਆ ਰਹੀ ਹੈ ਉੱਪਰ ਪਰ ਥੱਲੇ ਦਾ ਬਲੈਕ ਵਾਟਰ ਕਾਲੇ ਪਾਣੀ ਨੇ ਸਾਨੂੰ ਕੈਂਸਰ ਤੱਕ ਕਰਤੇ ਸਾਨੂੰ ਟੀਬੀ ਵਰਗੀਆਂ ਹੈਜੇ ਵਰਗੀਆਂ ਨਾਮਰਾਦ ਬਿਮਾਰੀਆਂ ਹੋ ਗਈਆਂ ਤੁਸੀਂ ਦੇਖੋ ਇਸ ਪਾਸੇ ਛਿਪਦਾ ਹੈ ਪਾਕਿਸਤਾਨ ਹੈ ਹਨਾ ਇਹ ਪਾਣੀ ਇੱਧਰ ਨੂੰ ਦੇਖੋ ਦੇਖੋ ਚਿੜੀਆਂ ਹੁਣ ਇਹ ਜਿਹੜੀਆਂ ਪੀਣਗੀਆਂ ਪਲੀਤ ਹੋਣਗੀਆਂ ਉਹਨਾਂ ਦੇ ਹਾਲ ਕੀ ਹੋਣਗੇ ਆਹ ਜਿਹੜੇ ਗੰਦ ਮਲੰਦ ਅਸੀਂ ਦਰਿਆਵਾਂ 'ਚ ਓਏ ਅਸੀਂ ਚੱਲਦੇ ਪਾਣੀ ਜ਼ਹਿਰੀਲੇ ਕੀਤੇ ਨੇ ਓਏ ਮੈਂ ਪੰਜਾਬ ਬੋਲਦਾ ਪੰਜਾਬ ਇਹ ਮੇਰੀ ਹਿੱਕ ਤੇ ਜਿਹੜੇ ਵਾਹ ਕੇ ਦਰਿਆ ਸੀ ਜਿਨ੍ਹਾਂ ਕਰਕੇ ਪੰਜ ਆਬ ਕਿਹਾ ਜਾਂਦਾ ਸੀ ਉਹ ਰੋਲਤਾ ਮੈਨੂੰ ਲੀਡਰਾਂ ਨੇ ਮਾਰਤਾ ਮੈਨੂੰ ਲੀਡਰਾਂ ਨੇ ਕਿੱਥੇ ਜਾ ਕੇ ਮੈਂ ਕਿਹਨੂੰ ਇਹ ਕਵਾਂ ਕਿਹੜਾ ਲੀਡਰ ਬੇਨਤੀ ਸੁਣਦਾ ਕਿਹੜੇ ਕਿਹੜੇ ਲੀਡਰ ਸੁਣਦੇ ਨੇ ਕਿਹਨਾਂ ਨੇ ਮੈਨੀਫੈਸਟੋ 'ਚ ਰੱਖਿਆ ਕਿਤੇ ਪਾਣੀ ਦੀ ਗੱਲ ਕੀਤੀ ਹੈ ਤੁਸੀਂ ਦਾ ਬਲੈਕ ਵਾਟਰ ਕਾਲਾ ਪਾਣੀ ਇਸ ਕਾਲੇ ਪਾਣੀ ਨੇ ਸਾਨੂੰ ਤਬਾਹ ਕਰ ਦੇਣਾ ਮਿੱਤਰੋ ਆਉਣ ਵਾਲੀਆਂ ਪੀੜ੍ਹੀਆਂ ਨੂੰ ਕੀ ਜਵਾਬ ਦੇਵਾਂਗੇ ਅਸੀਂ ਉਹਨਾਂ ਨੂੰ ਕੀ ਕਵਾਂਗੇ ਅਸੀਂ ਆਪਦੀਆਂ ਆਉਣ ਵਾਲੀਆਂ ਪੀੜ੍ਹੀਆਂ ਲਈ ਕੈਂਸਰ ਛੱਡ ਕੇ ਚੱਲੇ ਹਾਂ ਕੈਂਸਰ ਸਮੋਈ ਬੈਠੇ ਹਾਂ ਆਹ ਧਰਤੀ ਜਿਹੜੀ ਰੰਗਲੇ ਪੰਜਾਬ ਦੀ ਧਰਤੀ ਸੀ ਕੈਂਸਰ ਵਰਗੀਆਂ ਨਾਮਰਾਦ ਬਿਮਾਰੀਆਂ ਹੋ ਗਈਆਂ ਓਏ ਉੱਥੋਂ ਟ੍ਰੇਨ ਭਰ ਕੇ ਜਾਂਦੀ ਹੈ ਕੈਂਸਰ ਟ੍ਰੇਨ ਜਿਹਨੂੰ ਕਹਿੰਦੇ ਹਾਂ ਆਹ ਪਾਣੀ ਦੀ ਆਹ ਪਾਣੀ ਦੀ ਦੇਣਾ ਇੰਨਾ ਗੰਦਾ ਪਾਣੀ ਇੰਨਾ ਪ੍ਰਦੂਸ਼ਿਤ ਪਾਣੀ ਜਿਹੜਾ ਸਾਡਾ ਆਪਾਂ ਕਹਿ ਦਈਏ ਫਲੱਸ਼ਾਂ ਦਾ ਉਹ ਪਾਣੀ ਨਹੀਂ ਹੁੰਦਾ ਸੀਵਰੇ ਦੇ ਟੋਏ ਨੇ ਦੂਸ਼ਤ ਨਹੀਂ ਹੁੰਦੇ ਜਿੰਨਾ ਸਤਲੁਜ ਦੂਸ਼ਤ ਹੋਇਆ ਪਿਆ ਦੇਖੋ ਦਿਖਾ ਦੇਖੋ ਕਿਸ ਤਰੀਕੇ ਅਸੀਂ ਸਿੱਟ ਰਹੇ ਇਹਦੇ ਵਿੱਚ ਗੰਦ ਕੀ ਹਾਲ ਹੋ ਰਿਹਾ ਕਿੰਨਾ ਪਲੀਤ ਕਰਤਾ ਅਸੀਂ ਸਤਲੁਜ ਨੂੰ ਮੇਰਾ ਦਿਲ ਬੜਾ ਸੀ ਪਰ ਮੈਨੂੰ ਇੱਥੇ ਐ ਹੁੰਦਾ ਵੀ ਕੀ ਬਣੂਗਾ ਇਹ ਪੰਜਾਬ ਸਾਡੇ ਪੱਤਣ ਜ਼ਹਿਰੀਲੇ ਹੋਣੇ ਹੀ ਨੇ ਇੱਥੋਂ ਪਾਣੀ ਪੱਤਣ ਜਿੰਨਾ ਬੇਟ ਏਰੀਆ ਹੈ ਸਾਰਾ ਜ਼ਹਿਰੀਲਾ ਹੋ ਗਿਆ ਕਾਰਨ ਆਹ ਲੁਧਿਆਣੇ ਦੀ ਗੰਦਗੀ ਸਾਰੀ ਇੰਡਸਟਰੀ ਨੇ ਮਾਰਤਾ ਪੰਜਾਬ ਓਏ ਹਜੇ ਵੀ ਸੁੱਤੇ ਪਏ ਹੋ ਹਜੇ ਵੀ ਲੀਡਰਾਂ ਦੇ ਮਗਰ ਰੈਲੀਆਂ 'ਚ ਜਾਂਦੇ ਹੋ ਯਾਰ ਮੈਂ ਇੱਕ ਪਾਰਟੀ ਨੂੰ ਨਹੀਂ ਕਹਿੰਦਾ ਮੇਰਾ ਕਿਸੇ ਪਾਰਟੀ ਨਾਲ ਕੋਈ ਲੈਣਾ ਦੇਣਾ ਨਹੀਂ ਜਿਹੜਾ ਪਾਣੀ ਦੀ ਗੱਲ ਕਰੂਗਾ ਸ਼ੁੱਧ ਹਵਾ ਦੀ ਗੱਲ ਕਰੂ ਉਹਦੀ ਗੱਲ ਕਰਾਂਗੇ ਰੱਖਿਆ ਕਿਸੇ ਨੇ ਮੁੱਦਾ ਕੀਤੀ ਕਿਸੇ ਨੇ ਗੱਲ ਆਓ ਮੈਂ ਤੁਹਾਨੂੰ ਹੋਰ ਚੱਲ ਕੇ ਦਿਖਾਉਂਦਾ ਮੂਹਰੇ ਪਰਲੇ ਪਾਸੇ ਜਿੱਥੇ ਤੱਕ ਜਾਂਦੀ ਹੈ ਕੈਮਰੇ ਦੀ ਨਜ਼ਰ ਤੁਹਾਨੂੰ ਹੋਰ ਦਿਖਾਉਣ ਦੀ ਕੋਸ਼ਿਸ਼ ਕਰਦਾ ਧਿਆਨ ਨਾਲ ਦੇਖੋ ਲੱਛਣ ਐਨ ਗਾਰ ਦੇ ਵਿੱਚ ਵੀ ਜਦੋਂ ਪੜਦੇ ਆ ਬਿਲਕੁਲ ਕਾਲੀ ਦੇਖੋ ਐਨ ਕਾਲੀ ਇਹ ਕਾਲਸ ਪਤਾ ਨਹੀਂ ਕਿਹੜੀ ਇੰਡਸਟਰੀ ਦੀ ਕੀ ਉਹ ਬਣਾਉਂਦੇ ਨੇ ਲੁਧਿਆਣੇ ਕੀ ਉਹ ਕਰਦੇ ਨੇ ਜਿਹੜਾ ਬੁੱਢੇ ਨਾਲੇ ਰਾਹੀਂ ਐ ਸਿੱਟਿਆ ਜਾਂਦਾ ਸਾਨੂੰ ਮਾਰਨ ਦੀਆਂ ਚਾਲਾਂ ਨੇ ਪੰਜਾਬੀਓ ਤੁਹਾਡੇ 'ਚ ਚਿੱਟਾ ਇੱਕ ਸਾਜਿਸ਼ ਨਾਲ ਵਾੜਿਆ ਗਿਆ ਤੁਹਾਡੀ ਹਵਾ ਹਵਾ ਦੂਸ਼ਿਤ ਇੱਕ ਸਾਜਿਸ਼ ਨਾਲ ਕੀਤੀ ਗਈ ਅੱਜ ਸਾਡੇ ਪਾਣੀ ਖਤਮ ਕਰਤੇ ਆਉਣ ਵਾਲੇ ਕੁਛ ਸਾਲਾਂ ਦੇ ਵਿੱਚ ਇੱਕ ਇੱਕ ਗ੍ਰੀਨ ਟਿਊਬਲ ਨੇ ਕੁਛ ਇਹਨਾਂ ਨੇ ਕੀਤਾ ਉਹਦੇ ਵਿੱਚ ਆਇਆ ਕਿ ਪੰਜਾਬ ਦੇ ਵਿੱਚ 17 ਸਾਲਾਂ ਦਾ ਪਾਣੀ ਬਚਿਆ ਉਹ ਵੀ ਕਿਹੜਾ ਪਾਣੀ ਆਹ ਪੀਵਾਂਗੇ ਯਾਰ ਆਹ ਪਾਣੀ ਪਿਆਵਾਂਗੇ ਅਸੀਂ ਜਿਹੜੀਆਂ ਵੀ ਪਾਰਟੀਆਂ ਪੰਜਾਬ ਦੇ ਵਿੱਚ ਪਾਣੀ ਸ਼ੁੱਧ ਪਾਣੀ ਦੀ ਗੱਲ ਕਰਨਗੀਆਂ ਨਾ ਅਸੀਂ ਵੋਟ ਉਹਨੂੰ ਪਾਵਾਂਗੇ ਸਿਆਣੇ ਕਹਿੰਦੇ ਹੁੰਦੇ ਆ ਚੱਲਦਾ ਪਾਣੀ ਕਿਤੇ ਗੰਦਾ ਨਹੀਂ ਹੁੰਦਾ ਇਸ ਤਰੀਕੇ ਆਪਾਂ ਕਹਿੰਦੇ ਸੀ ਨਾ ਵੀ ਚੱਲਦਾ ਪਾਣੀ ਕਿਤੇ ਗੰਦਾ ਨਹੀਂ ਹੁੰਦਾ ਆਹ ਚੱਲਦਾ ਸਤਲੁਜ ਦਾ ਪੰਜਾਬ ਦੇ ਪੰਜ ਦਰਿਆ ਪੰਜਾਂ 'ਚੋਂ ਸਭ ਤੋਂ ਪਵਿੱਤਰ ਦਰਿਆ ਇਹਨਾਂ ਨੇ ਮਾਰਤਾ ਸਾਨੂੰ ਆਹ ਕੰਡੇ ਬੀਜਤੇ ਸਾਡੇ ਲਈ ਇਹਨਾਂ ਪਾਸੇ ਕਿਸੇ ਦਾ ਧਿਆਨ ਹੈ ਕੋਈ ਮਤਲਬ ਹੀ ਨਹੀਂ ਮੇਰੇ ਵਰਗਾ ਸਿਰਾਣੇ ਥੱਲੇ ਬਾਂਹ ਭਰ ਕੇ ਸੁੱਤਾ ਵੀ ਠੀਕ ਆ ਭਾਈ ਮੇਰੀ ਤਾਂ ਫਲਾਨੀ ਪਾਰਟੀ ਨਾਲ ਬਣਦੀ ਆ ਮੈਂ ਜਾਂਦੀ ਵਾਰ ਤੁਹਾਨੂੰ ਇੱਕ ਵਾਰ ਫੇਰ ਦਿਖਾ ਦੇਣ ਤੇ ਕਹਿੰਦੇ ਲਿਆਈ ਉਹ ਲਓ ਜੀ ਦੇਖ ਲਓ ਸਣੀ ਦਿਖਾ ਦੇ ਦਾ ਬਲੈਕ ਵਾਟਰ ਕਾਲਾ ਪਾਣੀ ਦੇ ਦੇ ਮਾਰਤਾ ਉਹ ਤੁਹਾਨੂੰ ਦੇਖ ਲਓ ਆਹ ਪਾਣੀ ਹੈ ਸਤਲੁਜ ਦਾ ਪਾਣੀ ਪੰਜਾਬ ਦੇ ਸਭ ਤੋਂ ਵੱਡੇ ਤੇ ਪਵਿੱਤਰ ਦਰਿਆ ਦਾ ਮਾਲਕ ਤੁਹਾਨੂੰ ਸਮਰਥ ਬਖਸ਼ੇ ਇਸ ਅਸੀਂ ਆਪਦੇ ਪੰਜਾਬ ਨੂੰ ਪਾਣੀ ਨੂੰ ਹਵਾ ਨੂੰ ਬਚਾਉਣ ਦੀ ਵਿੱਚ ਸਫਲ ਹੋਈਏ ਬਹੁਤ ਬਹੁਤ ਧੰਨਵਾਦ ਲੀਡਰੋ ਜਾਗ ਜੋ ਲੋਕੋ ਜਾਗੋ ਜੇ ਆਪਦਾ ਪੰਜਾਬ ਬਚਾਉਣਾ ਆਪਦੀ ਆਉਣ ਵਾਲੀ ਪੀੜ੍ਹੀਆਂ ਬਚਾਉਣੀਆਂ ਨੇ ਧੰਨਵਾਦ।